आम आदमी पार्टी ने एक बार फिर इल्जाम लाए ने पंजाब के कैबिनेट मंत्री और कांग्रेस पार्टी के मोगा तो विधायक के बहुत वड्डा एक जमीनी स्कैम होया। इस बाबत असी पंजाब के माल मंत्री सरदार गुरप्रीत सिंह कांगड़ होना दे नाल गलबात करेंगे। कांगड़ साहब, बड़े विरोधी तुहानूं घेरन दा जतन कर रहे हैं, की वजह, सच्चाई की है? वाकई कोई बहुत वड्डा स्कैम हो गया जी? देखो, गल यह है भी कोई भी गल कोई लीडर मूहों करता उहदा वजन होना चाहिए है। ये बेबुनियाद गल्लां ने। सड़क निकलनी है, पंजाब की डिवेलपमेंट होनी है, जिदा किसी ना कोई तलकात नहीं सी। ईवन इतों तक भी सी भी जिस दिन यह खबर आई, सो अखबार पढ़िया सी, उहदे विच साढ़े सत्कारयोग MLA साहब का नाम भी देखण नूं मिलिया, होर आदमियों का भी नाम देखण नूं मिलिया। उहदे विच जिहड़े भी इल्जाम लगे सी, मैं गौर नाल उस अखबार की कटिंग की और नाल नाल सोचा भी यदि इनकुआरी की जाए। उन्हें वक्त असी DC मोगा नूं इनकुआरी में मार्क की है। इनकुआरी 7 दिन का टाइम दिता गया। ये कल प्रेस कॉन्फ्रेंस करते ने, वेखो मुद्दा कुछ है नहीं। दिल्ली च भी फेल हो चुके ने। इस वेले दिल्ली दे विच जो इस वेले माड़ा हाल लोगों का, वह बयान नहीं किया जा सकता। वह पर्दा पाउण दे मारे कोई ना कोई सुनिया खड्डा हत्थ मारदे ने, जिहड़ियां कि इन्हां दे हत्थ कुछ नहीं आउणा। इह जी गल किते ना सोची है ते ना कीती है, ते ना ही मैं वादे ना कह सकदा साडे MLA साहब इह जी गल कर सकदे है। ते फिर इनकुआरी ला दित्ती गई है, जे फिर भी कोई दोषी होगा उन्हूं कार्रवाई उहदे कीती जाऊगी। विरोधी धिर दे नेता हरपाल सिंह चीमा कह रहे ने कि बादल सरकार दा जिहड़ा स्टाइल सी ना, उही स्टाइल ते हुण कांग्रेस पार्टी पंजाब दे खजाने नूं लुट रही हैगी। देखो, मैं ये स्पष्ट कर चुके हैं, बादल साहब का जो 10 साल का पीरियड है, लोगों को पंजाब के लोगों सारे पता है। महाराजा कैप्टन अमरिंदर सिंह के 3 साल का जो सरकार का कारगुजारी का है, वह भी लोगों के सामने है। यह जी भयानक बीमारी हो और दुनिया हिली पई हो, पर परमात्मा वाहेगुरू की कृपा नाल कैप्टन अमरिंदर सिंह की सूझबूझ के नाल समुचे साथियों के नाल जो अज पंजाब दे विच सारे अफसर साहबाना ने, पंजाब पुलिस के अफसर हो, सिविल दे अफसर हो, जिन्होंने तनदेही इस लड़ाई नूं लड़े ने और इस लड़ाई नूं जित्तिया है, ये सारी गल लोगों के सामने आ चुकी है। ये चीमा साहब वर्गियां दे कहण दे नाल इस सरकार दे ना मंत्री नूं, ना MLA नूं, ना किसी वर्कर नूं गंदा नहीं कर सकते। सिर्फ इन्हां नूं ये है भी असी आपदी दिल्ली सरकार दा किवें ना किवें पर्दा पाए सकीए, तां जो लोकां दा ध्यान ना दिल्ली वल ना जाया जावे। एक दूजे ते कूड़ सिट्टण दे तक जो होए ने, ये बेबुनियाद गल्लां ने। नैशनल हाईवे 105 निकल आएगा मालवे दे विचों दी हैगे, इहदे बहुत बहु करोड़ी जिहड़ा कपला हैगा ना जी, उह सिद्धे तुहाडे ते इलजाम लगा रहे हैगे ने जी, पहिलां सस्तियां जमीनां लै लईआं, फिर सरकार नूं उही करोड़ां रुपए दे जिहड़े हुण इहनां ने जमीनां जिहड़ियां लईआं उह वेचणियां। देखो, कहना बड़ा सौखा हुंदा जी, कोई गल मेरे कोई नेड़े रिश्तेदार मेरे परिवार दे मैंबर दे विच कोई रजिस्ट्री करवाई गई होवे, किते नेड़े तेरे दोस्त मित्र चो करवाई होई होवे, असी जिम्मेवार हैं इस गल दी और सज़ा भुगतन नूं भी तैयार होवांगी जी। जे हुण मैं इत्थे किसे गल दे विच बेबुनियाद गल करके किसे दे चिक्कड़ सिट्टां, ओह वाजिब नहीं हुंदी, ते ना ही उहदी सच्चाई हो सकदी है, ते ना ही ओह लोकां दे गल विच उतरदी हुंदी है। सो जिहड़ी भी चीमा साहब ने कल गल्लां कीतियां, प्रेस कॉन्फ्रेंस कीती है, ਉਹ ਆਪੋਜੀਸ਼ਨ ਦੇ ਲੀਡਰ ਵੀ ਆ, ਉਹਨਾਂ ਨੂੰ ਇਹ ਸੋਭਦੀਆਂ ਨਹੀਂ, ਚੰਗੀਆਂ ਨਹੀਂ, ਉਹਨਾਂ ਨੂੰ ਇਹ ਮੂੰਹ ਦੀ ਖਾਣੀ ਪੈਣੀ ਹੈ ਔਰ ਲੋਕਾਂ ਨੇ ਜਵਾਬ ਉਹਨਾਂ ਤੋਂ ਮੰਗਣਾ, ਉਹਨਾਂ ਨੂੰ ਦਿੱਤਾ ਨਹੀਂ ਜਾਣਾ। ਇਹ ਆਪ ਜਾਣਨਗੇ ਵੀ ਅਸੀਂ ਕਿਸ ਰਾਹ ਨਿਕਲ ਗਏ। ਜਿਹੜੇ ਕਹਿ ਰਹੇ ਨੇ ਕਿ ਜਿਹੜਾ ਨੋਟੀਫਿਕੇਸ਼ਨ ਹੋਇਆ ਨਾ 10 ਜਨਵਰੀ 2020 ਨੂੰ ਹੋਇਆ ਸੀ ਜੀ, ਔਰ ਉਸ ਤੋਂ ਪਹਿਲਾਂ ਜਿਹੜੇ ਕਾਂਗਰਸੀ ਜਿਹੜੇ ਲੋਕ ਨੇ ਉਹਨਾਂ ਉਹ ਪੂਰੀ ਤਰ੍ਹਾਂ ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਪ੍ਰੋਜੈਕਟ ਹੋਣਾ, ਇੱਥੇ ਪਾਸ ਹੋਣਾ, ਅਤੇ ਦੂਜਾ ਜਿਹੜਾ ਨੋਟੀਫਿਕੇਸ਼ਨ ਉਹ 21 ਮਈ 2020 ਨੂੰ, ਅਤੇ ਜਿਹੜਾ ਅੰਤਮ ਨੋਟੀਫਿਕੇਸ਼ਨ ਆ ਉਹ 22 ਮਈ 2020 ਨੂੰ ਹੋਇਆ। ਅਤੇ ਇਸੇ ਦੌਰਾਨ ਕਹਿ ਰਹੇ ਕਿ ਨਵੰਬਰ 2019 ਤੋਂ ਲੈ ਕੇ ਮਈ 2020 ਤੱਕ ਇਹ ਜਿਹੜੀ ਰੋਡ ਨਿਕਲ ਨੈਸ਼ਨਲ ਹਾਈਵੇ 105 ਇਹਦੇ 'ਚ ਜ਼ਮੀਨ ਦੀਆਂ 55 ਤੋਂ ਵੱਧ ਜਿਹੜੀਆਂ ਨਾ ਉਹ ਸੇਲ ਜਿਹੜੀਆਂ ਡੀਡ ਰਜਿਸਟਰੀਆਂ ਹੋਈਆਂ ਜੀ। ਦੇਖੋ,
इनकुआरी की गई है, भेजी है गई है, लेके जल्दी किया गया। इनकुआरी तो पहला कुछ भी नहीं कहा जा सकता। असी चीमे अर्गे नहीं भी जी बिना गल तो हवा च तलवारा मार गई। जिहे जी इनकुआरी डी सी साहब न कहा दुध का दुध पानी का पानी सानू करके दसिया जाए, जे दोषी कोई भी होया उसते भी सख्त कार्रवाई की जाए। डी सी की नहीं चाहिए घट्टो घट्ट हाई कोर्ट के सिटिंग जज की जाँच होनी चाहिए कि उन्होंने डी सी की जाँच पर भरोसा नहीं है। असी इतों तक भी विश्वास ना कह सकते हैं जे चीमा साहब आपकी ये इनकुआरी वह करनी चाहन सानू फिर भी मंजूर है, जो करके आन तो जाके कर सच मान लाँगे भी जे इस कुछ सच की गल हो। कोई मोगे की बीबी मनजीत कौर कह रहे कि उन्होंने 30 मरले जमीन सी 61 लाख रुपए च 14 मार्च 2020 पावर टॉर ने और उस तो बाद उस जमीन का जरा 1,88,00,000 रुपया वाइट मनी च, यह भी इल्जाम ने उन्होंने हूँ। तुम कह दे कि चीमा साहब खुद जांच कर रहे। देखो मैं तो इतों तक कहता भी जाके चीमा साहब गल असी उन्होंने गल भी फिर मन लाँगे आजूगा। जो हूँ मैं पहला भी कह के डे समय तो पहला गल करनी कोई भी चंगी नहीं होंगी, इस करके असं समा वेखते हैं इनकुआरी ला दी वह सारा कुछ सामने आ जाओ। ਬਿਲਕੁਲ ਬਹੁਤ ਵੱਡਾ ਇਹ ਰਾਧਾ ਸਵਾਮੀ ਸਤਸੰਗ ਬਿਆਸ ਦੇ ਜਿਹੜੇ ਮੁਖੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਤੁਹਾਡੇ ਨਾਲ ਮੁਲਾਕਾਤ ਹੋਈ, ਉਹ ਖਾਸ ਵਜ੍ਹਾ ਜੀ? ਨਹੀਂ ਵੇਖੋ ਮਹਾਂਪੁਰਸ਼ ਆਏ ਆ ਘਰੇ, ਉੱਥੇ ਤਹਿਸੀਲ ਬਣਾਈ ਗਈ ਸੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਆਦੇਸ਼ਾਂ ਦੇ ਨਾਲ। ਉਹ ਖੁਸ਼ ਹੋਏ ਨੇ ਇਸ ਗੱਲ 'ਤੇ, ਕੋਈ ਇਹ ਨਹੀਂ ਵੀ ਪ੍ਰੀ ਪਲੈਨਡ ਜਾਂ ਕੋਈ ਗੱਲ ਹੈ, ਉਹਨਾਂ ਨੇ ਬੜਾ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਸਰਕਾਰ ਨੂੰ ਵੀ ਲੋੜਵੰਦ ਉੱਥੇ ਲੋਕਾਂ ਦੀ ਇੱਕ ਬਹੁਤ ਵੱਡੀ ਜ਼ਰੂਰਤ ਸੀ ਜਿਹੜੀ ਤਹਿਸੀਲ ਦੀ, ਉਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੇ ਬੜੀ ਜਲਦੀ ਬਣਵਾ ਦਿੱਤੀ। ਮੇਰੇ ਕੋਲ ਮਹਿਕਮਾ ਕਰਕੇ ਅਸੀਂ ਬੜੇ ਜਲਦੀ ਨੇਪਰੇ ਚੜ੍ਹਿਆ ਉਹਨੂੰ, ਉਹਦੀ ਖੁਸ਼ੀ 'ਚ ਉਹ ਆਏ ਨੇ ਅਤੇ ਉਹ ਕੋਈ ਇਹਦੇ ਵਿੱਚ ਕੋਈ ਐਸੀ ਕੋਈ ਗੱਲ ਨਹੀਂ ਵੀ ਕੋਈ ਬੜੀ ਗੁਪਤ ਮੀਟਿੰਗ ਹੋਈ ਹੈ ਜੀ। ਨਹੀਂ ਗੁਪਤ ਕੋਈ ਮੀਟਿੰਗ ਨਹੀਂ ਹੋਈ, ਘਰ ਆਏ ਨੇ ਪਰਿਵਾਰਕ ਮੈਂਬਰ ਸੀ, ਮੈਂ ਅਸੀਂ ਚਾਹ ਦਾ ਕੱਪ ਲਿਆ, ਅੱਧਾ ਪੌਣਾ ਘੰਟਾ ਬਹਿ ਕੇ ਗੱਲਾਂ ਕਰਕੇ ਚਲੇ ਗਏ। ਅਕਾਲੀ ਦਲ ਅੱਜ ਕੱਲ੍ਹ ਬੜਾ ਤੁਹਾਡੀ ਸਰਕਾਰ ਨੂੰ ਘੇਰਦਾ ਯਤਨ ਕਰ ਰਿਹਾ ਜੀ, ਪ੍ਰੋਟੈਸਟ ਵਗੈਰਾ ਕਹਿੰਦੇ ਬਹੁਤ ਵੱਡੇ ਕਪਲੇ ਹੋ ਗਏ ਨੇ, ਚਾਹੇ ਸ਼ਰਾਬ ਦਾ ਹੋਵੇ ਚਾਹੇ ਹੋਰ ਕੋਈ ਮਸਲਾ ਆਵੇ, ਗਵਰਨਰ ਨੂੰ ਵੀ ਮੁਲਾਕਾਤ ਕਰਨ ਦੀ ਸਮਾਂ ਮੰਗਿਆ ਗਿਆ, CBI ਦੀ ਜਾਂਚ ਹੋਣੀ ਚਾਹੀਦੀ ਹੈ, ਕਹਿੰਦੇ ਬਹੁਤ ਨੁਕਸਾਨ ਕਰਤਾ ਕੈਪਟਨ ਸਰਕਾਰ ਨੇ ਜੀ ਪੰਜਾਬ ਦਾ। ਤੁਸੀਂ ਸਵਾਲ ਕੀਤਾ ਅਕਾਲੀ ਦਲ ਦਾ, ਮੈਨੂੰ ਇਹ ਨਹੀਂ ਪਤਾ ਵੀ ਅਕਾਲੀ ਦਲ ਹੈ ਕਿਹੜਾ, ਇਹ ਦੱਸਿਆ ਜਾਵੇ ਵੀ ਅਕਾਲੀ ਦਲ ਕਿਹੜਾ ਸਾਨੂੰ ਸਾਡੀ ਸਰਕਾਰ ਨੂੰ ਘੇਰਦਾ। ਅਕਾਲੀ ਦਲ ਤਾਂ ਇੱਕੋ ਹੀ ਆ, ਬਾਦਲ ਦਲ ਨੂੰ ਅਕਾਲੀ ਦਲ ਨਹੀਂ ਮੰਨਦੇ ਤੁਸੀਂ? ਮੈਂ ਤਾਂ ਵੇਖੋ ਰਕਸ਼ੇ ਦੀਆਂ ਸਵਾਰੀਆਂ ਉਹ, ਜੇ ਤੁਸੀਂ ਮੰਨਦੇ ਆ ਅਕਾਲੀ ਦਲ ਅਸੀਂ ਕਹਿ ਦਿੰਦੇ ਹਾਂ, ਪਰ ਅਕਾਲੀ ਦਲ ਤਾਂ ਖਿੰਡਿਆ ਪੁੰਡਿਆ ਫਿਰਦਾ ਹੈ, ਅੱਡੋ ਅੱਡ ਇਹਨਾਂ ਦੇ ਪਤਾ ਨਹੀਂ ਕਿੰਨੇ ਢੀਂਡਸਾ ਸਾਹਿਬ ਅੱਡ ਫਿਰਦੇ ਆ, ਬ੍ਰਹਮਪੁਰ ਹੁਣੀ ਅੱਡ ਫਿਰਦੇ ਨੇ, ਸੁਖਬੀਰ ਸਾਲਾ ਭਨੋਈਆ ਇਕੱਲੇ ਤੁਰੇ ਫਿਰਦੇ ਆ, ਅਕਾਲੀ ਦਲ ਦੀ ਕੋਈ ਤਾਂ ਹੁਣ ਤਾਂ ਰਹੀ ਨਹੀਂ, ਘੇਰਨ ਵਾਲੀ ਤਾਂ ਵੱਖਰੀ ਗੱਲ ਹੈ ਜੀ। ਚਾਹੇ ਅਕਾਲੀ ਦਲ ਤੁਹਾਡੀਆਂ ਨਜ਼ਰਾਂ 'ਚ ਬਹੁਤ ਜ਼ਿਆਦਾ ਹੈਗਾ, ਮੈਂ ਉਸ ਅਕਾਲੀ ਦਲ ਦੀ ਕਰ ਰਿਹਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਸਰਕਾਰ ਨੇ ਪੰਜਾਬ ਨੂੰ ਵੇਚ ਦਿੱਤਾ ਹੈਗਾ ਜੀ। ਸੁਖਬੀਰ ਸਿੰਘ ਬਾਦਲ ਨੂੰ 10 ਸਾਲ ਲਗਾਤਾਰ ਉਹਨਾਂ ਨੇ ਤਾਕਤ 'ਚ ਰਹੇ ਕਰਕੇ ਉਹਨਾਂ ਨੂੰ ਹੁਣ ਵੀ ਤਾਕਤ ਦੇ ਸੁਪਨੇ ਆਉਂਦੇ ਰਹਿੰਦੇ ਆ, ਉਹਨਾਂ ਨੂੰ ਪਤਾ ਲੱਗ ਜਾਣਾ ਮੂਹਰੇ 22 ਦੇ ਵਿੱਚ ਕੀ ਭਾਅ ਵਿਕਦੀ ਹੈ, ਜੇ ਅੱਗੇ 14 ਆਈਆਂ ਅਤੇ ਐਤਕੀ ਗਾਂ ਇਕੱਲੇ ਅੱਖਰਾਂ ਵਾਲਾ ਆਊਗਾ ਕੋਈ ਰਿਜ਼ਲਟ, 14 'ਚੋਂ 10 ਤੋਂ ਥੱਲੇ ਕੁਛ ਨਾ ਕੁਛ ਹੋਊਗਾ, ਅੱਗੇ ਨਹੀਂ ਵਧਣਗੇ, ਘਬਰਾਹਟ ਦੀਆਂ ਨਿਸ਼ਾਨੀਆਂ ਨੇ, ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਇਸ ਕਰਕੇ ਉਹਨਾਂ ਨੇ ਚੱਕਰ ਸੱਟਣਾ, ਕਿਤੇ ਨਾ ਕਿਤੇ ਭੱਜੇ ਫਿਰਦੇ ਆ ਵੀ ਕੋਈ ਨਾ ਕੋਈ ਸਾਨੂੰ ਇਸ਼ੂ ਮਿਲੇ, ਪਰ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੁਲਝੇ ਸਮਝੇ ਸਾਡੇ ਚੀਫ ਮਿਨਿਸਟਰ ਨੇ, ਵੈਰੀ ਵੈਰੀ ਇੰਟੈਲੀਜੈਂਟ ਨੇ, ਉਹ ਕੋਈ ਵੀ ਐਸਾ ਮੁੱਦਾ ਨਹੀਂ ਉਹਨਾਂ ਨੂੰ ਦੇਣਗੇ ਜਿਹੜਾ ਪਬਲਿਕ ਦੇ ਵੀ ਉਲਟ ਹੋਵੇ, ਪਾਰਟੀ ਦੇ ਵੀ ਉਲਟ ਹੋਵੇ, ਉਹ ਹਰੇਕ ਗੱਲ ਵਾਚ ਕੇ ਬੜੇ ਢੰਗ ਨਾਲ ਆਪਦੇ ਫੈਸਲੇ ਸਰਕਾਰ ਚਲਾਉਂਦੇ ਨੇ, ਜਿਹਦੇ 'ਚ ਅਸੀਂ ਮੌਕੇ ਦੀ ਧਾਰਨ ਹੈ ਇਸ ਵੇਲੇ ਜੋ ਮਹਾਂਵਾਰੀ ਕਰੋਨਾ ਚੱਲਦੀ ਹੈ ਉਹਨੂੰ ਵੀ ਉਹਨਾਂ ਨੇ ਜਿੱਤਿਆ, ਇਸ ਕਰਕੇ ਇਹ ਘਬਰਾਹਟ ਦੀਆਂ ਨਿਸ਼ਾਨੀਆਂ, ਇਹਨਾਂ ਦੇ ਪੱਲੇ ਕੱਖ ਨਹੀਂ, ਇਸ ਕਰਕੇ ਇਹ ਮੁੱਦੇ ਠਾ ਰਹੇ ਹੈਗੇ ਨੇ, ਤੁਹਾਨੂੰ ਲੱਗਦਾ ਕੋਈ ਮੁੱਦੇ ਨਹੀਂ ਹੈਗੇ ਪੰਜਾਬ ਦੇ? ਉਹ ਤਾਂ ਊਲ ਜਲੂਲ ਵਾਰ ਰਹੇ ਨੇ, ਮੁੱਦੇ ਕਿਹੜੇ ਉਹਨਾਂ ਕੋਲ, ਕੋਈ ਮੁੱਦਾ ਹੀ ਹੈ ਨਹੀਂ। ਬਹੁਤ ਵੱਡੀਆਂ ਕੋਰ ਕਮੇਟੀ ਦੀਆਂ ਮੀਟਿੰਗਾਂ ਕਰ ਰਹੇ ਹੈਗੇ ਨੇ, ਦੇਖੋ ਘਰੇ ਦਿਲ ਨਹੀਂ ਲੱਗਦਾ, 10 ਸਾਲ ਮੌਜਾਂ ਮਾਰੀਆਂ ਸੀ ਅਤੇ ਮਲਾਈਆਂ ਖਾਧੀਆਂ ਸੀ, ਹੁਣ ਪਰਿਵਾਰ ਦੇ ਇੱਕ ਟੱਬਰ ਦੇ ਵਿੱਚ ਉਹ ਕੋਈ ਕੋਰ ਕਮੇਟੀ 'ਚ ਪੈ ਜੇ, ਕੋਈ ਜਨਰਲ ਸਕੱਤਰ ਬਣ ਜੇ, ਕੋਈ ਸਕੱਤਰ ਜਨਰਲ ਬਣ ਜੇ, ਉਹ ਇਹਨਾਂ ਅਖਬਾਰਾਂ ਦੇ ਵਿੱਚ ਆਪਦੇ ਨਾਂ ਛਾਪੀ ਜਾਣਗੇ ਅਤੇ ਜੀ ਉਹਨਾਂ ਦਾ ਮਾੜਾ ਮੋਟਾ ਦਿਲ ਲੱਗਿਆ ਰਹੂਗਾ ਇਸ ਗੱਲ ਦੇ ਵਿੱਚ।
ਝੂੜੀ ਬੋਲਦੇ ਹੈਗੇ ਜੀ ਸਰਕਾਰ ਦੇ ਵਿੱਚ ਕੋਈ ਘਪਲਾ ਨਹੀਂ ਹੋ ਗਿਆ, ਬੀਜ ਘਪਲਾ ਹੋ ਗਿਆ, ਸ਼ਰਾਬ ਘਪਲਾ ਹੋ ਗਿਆ, ਹੁਣ ਤੁਹਾਨੂੰ ਜੋੜਤਾ ਹੈਗਾ ਕਿ ਤੁਹਾਡੇ ਜਿਹੜਾ ਨੈਸ਼ਨਲ ਹਾਈਵੇ ਨਿਕਲਾ ਉਹ ਵੀ ਇੱਕ ਬਹੁਤ ਵੱਡਾ ਘਪਲਾ ਹੋ ਗਿਆ ਜੀ। ਵੇਖੋ ਕੋਈ ਆਪ ਵਾਲਾ ਕਹੀ ਜਾਂਦਾ ਘਪਲਾ ਹੋ ਗਿਆ, ਕੋਈ ਸੁਖਬੀਰ ਬਾਦਲ ਹੈਗਾ ਉਹ ਕਹਿ ਰਿਹਾ, ਬਿਲਕੁਲ ਕੋਈ ਘਪਲੇ ਵਾਲੀ ਗੱਲ ਨਹੀਂ। ਉਹਦੀ ਸੈੱਟ ਪਾਈ ਗਈ ਹੈ ਜਿਹੜੀ ਬੀਜਾਂ ਵਾਲੀ ਦੀ ਵੀ ਹੈ, ਉਹ ਵੀ ਮਹਾਰਾਜ ਸਾਹਿਬ ਨੇ ਬੜੀ ਸਖਤੀ ਨਾਲ ਕਿਹਾ ਗਿਆ ਵਾ ਵੀ ਜੇ ਕੋਈ ਉਹਦੇ 'ਚ ਲੁੱਟ ਮਾਰ ਕੀਤੀ ਕਿਸੇ ਕਿਸਾਨ ਦੀ ਹੋਈ ਹੈ ਕਸੂਰੀ ਹੈ, ਉਹਨੂੰ ਵੀ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਕੋਈ ਲੁੱਟ ਘਸੁੱਟ ਵਾਲੀ ਨਹੀਂ, ਲੁੱਟ ਘਸੁੱਟ ਇਹਨਾਂ ਦੇ ਦਸਾਂ ਸਾਲਾਂ 'ਚ ਹੁੰਦੀ ਰਹੀ ਹੈ ਜਿਹੜੇ ਕਿ ਪੰਜਾਬ ਦੇ ਲੋਕ ਭਲੀ ਵੀ ਜਾਣਦੇ ਨੇ। ਕਿਉਂਕਿ ਤੁਸੀਂ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਹੈਗੇ, ਜਿਹੜਾ ਵੱਡਾ ਜਿਹੜਾ ਕਿ ਸੈਂਟਰ ਸਰਕਾਰ ਹੁਣ MSP ਖੋ ਰਹੀ ਹੈਗੀ ਆ, ਪੰਜਾਬ ਇਹਦੇ ਨਾਲ ਰੁੱਲ ਜਾਏਗਾ, ਉੱਥੇ ਅਕਾਲੀ ਦਲ ਜਿਹੜੀ ਚੁੱਪੀ ਹੈਗੀ ਆ ਉਹ ਕਿਵੇਂ ਦੇਖਦੇ ਹੈਗੇ ਜੀ? ਵੇਖੋ ਅਕਾਲੀ ਦਲ ਨੇ ਹਮੇਸ਼ਾ ਹੀ ਜਦੋਂ ਵੀ ਪੰਜਾਬ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਇਆ ਸੈਂਟਰ ਦੀ ਸਰਕਾਰ ਨੇ, ਅਕਾਲੀ ਦਲ ਨੇ ਆਪਦੀ ਕੁਰਸੀ ਅਤੇ ਆਪਦੀ ਵਜ਼ੀਰੀ ਦੀ ਖਾਤਰ ਬਿਲਕੁਲ ਮੂੰਹ 'ਚੋਂ ਉਂਗਲ ਲੈ ਕੇ ਚੁੱਪ ਕਰਿਆ ਬੈਠਾ ਰਿਹਾ। ਹੁਣ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਹੋਣ ਜਾ ਰਿਹਾ ਹੈ ਉਹ 'ਚ ਵੀ ਬਾਦਲ ਪਰਿਵਾਰ ਬਿਲਕੁਲ ਨਹੀਂ ਬੋਲ ਰਿਹਾ, ਕਿਉਂ ਪੰਜਾਬ ਦੇ ਲੋਕ ਇਹ ਪੁੱਛਣਾ ਚਾਹੁੰਦੇ ਨੇ ਵੀ ਤੁਸੀਂ ਭਾਈਵਾਲ ਸਰਕਾਰ ਹੋਣ ਦੇ ਬਾਵਜੂਦ ਵੀ ਤੁਸੀਂ ਵਾਜਪਾਈ ਤੋਂ ਸੈਂਟਰ ਦੀ ਸਰਕਾਰ ਤੋਂ ਜਾ ਕੇ ਗੱਲ ਨਹੀਂ ਕਰ ਸਕਦੇ ਵੀ ਸਾਡੇ ਪੰਜਾਬ ਨਾਲ ਤੁਸੀਂ ਧੱਕਾ ਕਰਦੇ ਹੈ, ਮੋਦੀ ਦੇ ਨਾਲ ਵੀ ਤੁਸੀਂ ਧੱਕਾ ਕਰਦੇ ਹੈ, ਉਹਨਾਂ ਨੂੰ ਫਿਰ ਇਹ ਪੰਜਾਬ ਦੇ ਲੋਕਾਂ ਦਾ ਕੀ ਸਵਾਰ ਸਕਣਗੇ। ਸੋ ਇਹਨਾਂ ਨੇ ਸਿਰਫ ਆਪਦੇ ਘਰ ਲਈ ਆਪਦੇ ਪਰਿਵਾਰ ਲਈ ਪੰਜਾਬ ਦਾ ਨੁਕਸਾਨ ਕੀਤਾ ਅਕਾਲੀ ਦਲ ਨੇ, ਔਰ BJP ਨੇ ਹਮੇਸ਼ਾ ਕਰਦੇ ਆਏ ਨੇ ਅਤੇ ਅੱਗੇ ਤੋਂ ਵੀ ਕਰਨ ਨੂੰ ਕਰਦੇ ਨੇ, ਜਿਹਦਾ ਵੀ ਕਾਂਗਰਸ ਪਾਰਟੀ ਅੜ ਕੇ ਉਹਦਾ ਮੁਕਾਬਲਾ ਕਰੋ। ਹਰਸਿਮਰਤ ਕੌਰ ਕਹਿ ਰਹੀ ਕਿ ਇਹਦੇ ਨਾਲ ਕਿਸਾਨਾਂ ਦਾ ਭਲਾ ਹੋਣਾ, ਕਿਸਾਨ ਜਿੱਥੇ ਮਰਜ਼ੀ ਆਪਣੀ ਜਿਨਸ ਵੇਚ ਸਕਦੇ ਨੇ। ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਅਸੀਂ ਅਕਾਲੀ ਦਲ ਆ, ਕੁਰਬਾਨੀਆਂ ਦੇਣ ਵਾਲੀ ਜਮਾਤ ਹਾਂ, ਵੱਡੀ ਤੋਂ ਵੱਡੀ ਕੁਰਬਾਨੀ ਦੇਣ ਨੂੰ ਤਿਆਰ ਹਾਂ। ਕੀ ਕੁਰਬਾਨੀ ਦੇਣਗੇ? ਪੰਜਾਬ ਤਾਂ ਖਤਮ ਕਰ ਦਿੱਤਾ। ਵੇਖੋ ਐਡੇ ਵੱਡੇ ਝੂਠ ਮਾਰ ਮਾਰ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ ਵੀ ਕਰੋਨਾ ਦਾ ਜੋ ਮਹਾਂਮਾਰੀ ਪਿਛਲੇ ਸਮੇਂ 'ਚ ਆਈ ਹੈ, ਸੈਂਟਰ ਨੇ ਸਾਨੂੰ 5 ਪੈਸੇ ਨਹੀਂ ਦਿੱਤੇ, ਅਤੇ ਇਹ ਬੀਬੀ ਬਾਦਲ ਵੀ, ਸੁਖਬੀਰ ਸਿੰਘ ਬਾਦਲ ਵੀ ਕਹਿੰਦੇ 1000 ਕਰੋੜ ਸੈਂਟਰ ਵੱਲੋਂ ਦੇ ਦਿੱਤਾ ਗਿਆ, ਕਿੱਥੇ ਹੈ ਉਹ ਸਾਨੂੰ ਦੱਸਦੇ ਨਹੀਂ ਆ ਕੇ, ਹਮੇਸ਼ਾ ਝੂਠ ਦਾ ਸਹਾਰਾ ਲੈਂਦੇ ਨੇ, ਝੂਠ ਦੇ ਸਹਾਰੇ ਨਾਲ ਬਹੁਤਾ ਸਮਾਂ ਤੁਰਿਆ ਨਹੀਂ ਜਾਂਦਾ ਹੁੰਦਾ। ਇਸ ਕਰਕੇ ਬਿਲਕੁਲ ਜੋ ਗੱਲਾਂ ਇਹਨਾਂ ਦੀਆਂ ਨੇ ਉਹ ਇੱਕ ਕਹਿੰਦੇ ਬਖਲਾਏ ਹੋਏ ਆਦਮੀ ਦੀਆਂ ਗੱਲਾਂ ਹੈ, ਕੋਈ ਇਹਨਾਂ ਗੱਲਾਂ 'ਚ ਕੱਢਣ ਪਾਉਣ ਨੂੰ ਕੱਖ ਵੀ ਨਹੀਂ, ਸਿਰਫ ਲੋਕਾਂ ਨੂੰ ਗੁੰਮਰਾਹ ਪਿਛਲੇ ਸਮੇਂ ਜਿਵੇਂ ਕਰਦੇ ਰਹੇ ਨੇ, ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦੇ, ਨਾ ਇਹਨਾਂ ਦੇ ਕਿਸੇ ਇਕੱਠ ਦੇ ਵਿੱਚ ਕੋਈ ਰੈਲੀ 'ਚ ਇੱਕ ਬੰਦਾ ਜਾਂਦਾ, ਨਾ ਇਹਨਾਂ ਨੂੰ ਕੋਈ ਮਿਲਣ ਜਾਂਦਾ। ਸੋ ਇਸ ਕਰਕੇ ਇਹ ਬੇਬੁਨਿਆਦ ਗੱਲਾਂ ਸਾਰੀਆਂ ਕਰ ਰਹੇ। ਸਰ ਤੁਸੀਂ ਵੀ ਮਹਿਸੂਸ ਕਰਦੇ ਹੈਗੇ ਕਿ ਜਿਹੜਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਆਇਆ ਖਾਲਸਾ ਨੂੰ ਲੈ ਕੇ, ਇਹਦੇ ਪਿੱਛੇ ਅਕਾਲੀ ਦਲ ਹੈਗਾ? ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਕਿ ਉਹਦਾ ਉਹਨਾਂ ਦਾ ਆਪਣਾ ਬਿਆਨ ਹੀ ਹੈਗਾ, ਇਹਦੇ ਪਿੱਛੇ ਅਕਾਲੀ ਦਲ ਆ? ਵੇਖੋ ਅਸੀਂ ਬੇਸ਼ੱਕ ਦੀ ਮੈਂ ਰਾਜਨੀਤੀ ਦੇ ਵਿੱਚ ਪਿੱਛੋਂ ਆਇਆ, ਪਰ ਜਿਹੜੀ ਬਾਦਲ ਸਾਹਿਬ ਦੀ ਹਮੇਸ਼ਾ ਨੀਤੀ ਰਹੀ ਹੈ, ਉਹਨਾਂ ਨੇ ਜਿਵੇਂ ਕਹਿੰਦੇ ਹੁੰਦੇ ਵੀ ਅੱਗ ਲਾ ਕੇ ਡੱਬੂ ਕੰਧ 'ਤੇ, ਪੰਜਾਬ ਦਾ ਜੋ ਪਿਛਲੇ ਸਮੇਂ 'ਚ ਬਹੁਤ ਵੱਡਾ ਨੌਜਵਾਨਾਂ ਦਾ ਨੁਕਸਾਨ ਹੋਇਆ, ਮਾਵਾਂ ਦੇ ਪੁੱਤ ਚਲੇ ਗਏ, ਭੈਣਾਂ ਦੇ ਵੀਰ ਚਲੇ ਗਏ, ਸੁਹਾਗਣਾਂ ਦੇ ਸੁਹਾਗ ਚਲੇ ਗਏ, ਉਦੋਂ ਵੀ ਇਹਨਾਂ ਵਰਗੇ ਲੀਡਰਾਂ ਨੇ, ਬਾਦਲ ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੇ ਐਸੀਆਂ ਗੱਲਾਂ ਕਰ ਕਰਕੇ ਪੰਜਾਬ ਨੂੰ ਐਸੇ ਲਾਂਬੂ ਲਾਇਆ ਸੀ ਜਿਹਦਾ ਖੁਆਜਾ ਸਾਡੇ ਪੰਜਾਬ ਦੇ ਲੋਕਾਂ ਨੂੰ ਅਤੇ ਭਰ ਜਵਾਨੀ ਦੇ ਮੁੰਡੇ ਸਾਡੇ ਮਾਪਿਆਂ ਦੇ ਹੱਥੋਂ ਚਲੇ ਗਏ। ਸੋ ਉਹ ਜੇ ਪਿਛਲੇ ਸਮੇਂ 'ਚ ਰਾਜਨੀਤੀ ਕਰਦੇ ਆ ਰਹੇ, ਹੁਣ ਲੋਕਾਂ ਨੂੰ ਸਮਝ ਆ ਚੁੱਕੀ ਹੈ, ਹੁਣ ਇਹਨਾਂ ਦੇ ਮਗਰ ਨਹੀਂ ਲੱਗਦੇ, ਹੁਣ ਬਿਲਕੁਲ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਹੁਣ ਬੇਬੁਨਿਆਦ ਗੱਲਾਂ ਕਰਦੇ ਨੇ ਜਿਹੜੀਆਂ ਵੀ ਜਿਹਦਾ ਕੋਈ ਬੇਆਸਰਾ ਸੱਟਾ ਨਿਕਲਦਾ, ਇਹੀ ਕਹਿਣ ਚੁੱਕ। ਕਿਸਨ ਗੁਰਪ੍ਰੀਤ ਸਿੰਘ ਕਾਂਗੜ ਜਿੰਨਾ ਕਿਹਾ ਕਿ ਜਿੱਥੋਂ ਤੱਕ ਵਿਰੋਧੀ ਧਿਰ ਦੇ ਨੇਤਾ ਇਹ ਇਲਜ਼ਾਮ ਲਾ ਰਹੇ ਕਿ ਬਹੁਤ ਵੱਡਾ ਬਹੁ ਕਰੋੜੀ ਘਪਲਾ ਹੋ ਗਿਆ, ਅਗਰ ਉਹ ਚਾਹੁੰ ਤਾਂ ਉਹ ਖੁਦ ਜਾਂਚ ਕਰ ਲੈਣ ਜੇ ਉਹ DC ਦੀ ਜਾਂਚ ਨੂੰ ਨਹੀਂ ਮੰਨਦੇ। ਕੈਮਰਾ ਮਨਦੀਪ ਸਿੰਘ ਦਲ, ਜਗਤਾਰ ਸਿੰਘ, ਬੀ ਨਿਊਜ਼, ਚੰਡੀਗੜ੍ਹ।